ਟੈਲੀਫੋਨ ਕੀਤਾ ਸਿਆਰਾ ਕਿੱਥੇ ਵੇ? ਆ ਕਰਾਂ ਤਾਂ ਮਾਰਨਾ ਮਾੜੀ ਡਿਊਟੀ ਲਾਈ ਅਸੀਂ ਆਹੋ ਤਾਂ ਮਜ਼ਦੂਰਾਂ ਨਾਲ ਖਲ ਕੇ ਤਾਂ ਰਾਹ ਵੀ ਬੜਾ ਤੇ ਤੂੰ ਅਤੀਆਂ ਗੁਰ ਸਾਹਿਬਾਂ ਨਾਲ ਵਿਆਹ ਕਰਾ ਸਾਂ ਤੇ ਉਹ ਸ਼ੀਰੀ ਸੁਣ ਜੀਆਂ ਸ਼ੀਰੀ ਸੁਣਨਾ ਤੇ ਉਹ ਫਰਾਫਾ ਦੱਸ ਦੇ ਨਾ ਕੱਢੀਆਂ ਸੀ ਸ਼ੀਰੀ ਨਹੀਂ ਕੱਢੀ ਆਈਆਂ ਫਰਾਦ ਕੱਢੀ ਆਈਆਂ ਹਲਾ ਉਹ ਹੀ ਗੱਲ ਹੈ ਕੀ ਹੈ ਸ਼ੀਰੀ ਕੱਢਾ ਜਾਂ ਫਰਾਦ ਕਰੇ ਅੱਜ ਕੋਲਾ ਵੀ ਮਤਲਬ ਹੈ ਗੁਰ ਸਾਹਿਬ ਵਾਸਤੇ ਤਾਂ ਨਹਿਰਾ ਕੱਢਦੇ ਤੇ ਮਤਲਬ ਹੈ ਗੱਲ ਸੁਣ ਨਹਿਰਾ ਨਾ ਉਹ ਯਾਰ ਦੇਖੀ ਦੇਖੀ ਪਰਸਾਨ ਪ੍ਰਤੀ ਨਾ ਜੁਲੇ ਓ ਯਾਰ ਜਣੇ ਦੇ ਪੁੱਤਰੋ ਓਏ ਓ ਸ਼ਬੀਰ ਖਾਨ ਕੇ ਕੰਮ ਕਰਾ ਦਿਓ ਯਾਰ ਅੱਲਾ ਯਾਰ ਅੱਲਾ ਯਾ ਅੱਲਾ ਆਪਣੀਆਂ ਮਾਨਤਾ ਸਮਝੀ ਉਹ ਖੁਦਾਇਆ ਪਾਕਾ ਓਏ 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 ਜਣੇ ਦੇ ਪੁੱਤਰੋ ਸ਼ਬੀਰ ਖਾਨ ਦੱਸਦਾ ਉਹ ਜਣੇ ਚਲੋ ਅੱਛਾ ਅੱਜ ਨੀ ਮੇਰੇ ਬੇਗਮ ਹੋ ਕੇ ਗੱਲਾਂ ਕਰ ਸਾਂ ਚੱਲ ਸੁਣ ਗੱਲ ਸੁਣ ਇੱਥੇ ਆ ਕੇ ਹਾਂਜੀ ਸਾਹਿਬ ਉਹ ਹਾਜੀ ਸਾਹਿਬ ਅਸੀਂ ਗੱਲ ਸੁਣ ਹਾਂਜੀ ਸਾਹਿਬ ਮੇਰੇ ਵਿਆਹ ਦੀ ਲਾਗੂ ਕੋਸ਼ਿਸ਼ ਕਰੋ ਜੀ ਮਿਹਰਬਾਨੀ ਅੱਲਾ ਤੁਸੀਂ ਮੈਂ ਵੋਟ ਵੀ ਦਿੱਤਾ ਸੀ ਹਾਂ ਜੀ ਸਲਾਮ ਅਲੈਕੁਮ ਸਲਾਮ ਅਲੈਕੁਮ ਮਲਕ ਸਾਹਿਬ ਮਾਸ਼ਾ ਅੱਲਾ ਬੜਾ ਚਿੱਟਾ ਇਹਨੂੰ ਕਰੀਸ਼ ਨਹੀਂ ਤੇ ਨਹੀਂ ਲਾਈ ਇਕ ਅਸਾ ਇਸਕੇ ਹੀ ਨਾਲ ਖੁਣ ਗਿਆ ਸਾਰਾ ਰੋਡ ਯਾਰ ਜੀ ਮੈਂ ਆ ਵੀ ਖੁਣਿਆ ਸਾਰਾ ਰੋਡ ਉਹ ਤਲੋ ਕਿਨ ਕਿਉਂ ਤੱਕ ਮੈਂ ਖੁਣਿਆ ਨਾ ਦਖੋ ਨਾ ਦੇਖ ਕੇ ਨੂੰ ਮੜਾ ਤੁਸਾਂ ਦਿੱਤੇ ਪੋਲਾ ਮਾਸ਼ਾ ਅੱਲਾ ਮਤਲਬ ਹੈ ਖੁੰਨਾ ਵੀ ਤਾਂ ਮਾਸਟਰ ਹੈ ਇਹ ਜੇ ਖੁੰਨਾ ਪੁੱਛੋ ਨਾ ਸਹੀ ਇਹ ਸ਼ਬੀਰ ਖਾਨ ਪਤਾ ਨਹੀਂ ਕਿੱਥੇ ਆ ਜੀ ਸ਼ਬੀਰ ਖਾਨ ਆ ਰਿਹਾ ਸੀ ਥੋੜੀ ਦੇਰ ਹੀ ਪਹੁੰਚਾ ਸੀ ਸ਼ਬੀਰ ਖਾਨ ਵੀ ਬਰਾ ਲੇਵੇ ਕਿ ਅੱਛਾ ਲੱਗੇ ਇੱਥੇ ਰੋਡ ਖੋਣ ਕੇ ਠੀਕ ਹੈ ਹੁਣ ਸਹੀ ਹੋ ਗਿਆ ਉਹ ਫਸਟ ਕਲਾਸ ਹੀ ਮੈਂ ਕੀ ਮਤਲਬ ਆਧੇ ਘੰਟੇ ਵਿੱਚ ਪੂਰਾ ਰੋਡ ਖੋਣਾ ਨਾ ਗੱਡੀਆਂ ਸਹੀ ਖੋਣੇ ਜਾਂ ਆਪਣੇ ਵਾਸਤੇ ਖੋਣੇ ਖੋਤੇ ਵਾਸਤੇ ਗੱਡੀਆਂ ਵਾਸਤੇ ਜੀ ਮਾਬਲ ਖਾਨ ਲਾਲੇ ਮਾਈ ਡਿਊਟੀ ਲਾਈ ਜੀ ਅੱਲਾ ਉਹ ਸੁਣਾ ਹੈ ਪੁਲੇ ਨਾਰ ਰੇ ਨਾ ਇੱਥੇ ਤੱਕ ਮਸਲਾ ਵੀ ਹੈ ਨਾ ਨਹੀਂ ਨਹੀਂ ਚਰਾਲ ਦੂੰਦਾ ਮੇਰੇ ਦਾ ਮਸਲਾ ਵੀ ਹੈ ਕਿ ਇਹਨਾਂ ਦਾ ਰੋਡ ਇਧਰ ਉਧਰਲੇ ਪਾਸੋਂ ਖਰਾਬ ਹੈ ਨਾ ਤੇ ਇਸ ਪਾਸੋਂ ਅੱਛਾ ਹੋ ਗਿਆ ਖੋਣ ਛੋੜ ਉਹਨਾਂ ਫੌਜੀਆਂ ਡੱਕ ਕੇ ਦੇਣਾ ਕਹੋ ਤਾਂ ਨਾ ਜੁਲੀਓ ਹਾਇ ਰਾਤ ਤੁਸਾਂ ਨਹੀਂ ਤੁਸਾਂ ਦਾ ਪੱਲੇ ਉੱਤੇ ਰਾਹ ਬੜਾ ਸਾਂ ਜਦੋਂ ਰੋਲਾ ਮੁੱਕ ਸੀ ਨਾ ਜਦੋਂ ਤੇਰਾ ਵਿਆਹ ਸੀ ਤੇ ਬਹੁ ਬੜਾ ਗਾਹ ਸੀ ਕਾਸ਼ੂ ਭਾਈ ਦੇ ਵਿਆਹ ਤਾਂ ਕਸਮ ਉਹ ਬੜਾ ਬਾਰਿਸ਼ ਹੋਈ ਪਤਾ ਕਿ ਕਟਵੀਆਂ ਚੜਤਾ ਕਟਵੀਆਂ ਚੜ ਚੜ ਕੇ ਤਾਂ ਫਿਰ ਇਸ ਤੇ ਵਿਆਹ ਤਾਂ ਬਾਰਿਸ਼ ਹੋਇਆ ਸਵਾਦੀ ਮਾਮਾ ਕੁਝ ਮੇਰਾ ਖਿਆਲ ਥੋੜੀ ਸ਼ਾਇਰੀ ਕਦੇ ਸੁਣਾ ਕੇ ਨੂੰ ਤੇ ਫਿਰ ਗੱਲਾਂ ਕਰਾਂ ਬਾਕੀ ਇਸ ਦੀਆਂ ਗੱਲਾਂ ਦੇ ਲਈ ਮੁਕਤੀਆਂ ਉਹ ਭਰਾ ਤਾੜੀਆਂ ਦਾ ਮਾਰੂ ਜ਼ਰਾ ਕੁਝ ਜਵਾਨ ਜਣਾ ਤੇ ਮੱਛਿਆ ਹੋਇਆ ਉਹ ਨੀ ਆਤੇ ਹੁੰਦੇ ਬਾ ਮੈਂ ਮੱਛਿਆ ਮੱਛੀ ਹੋਈ ਨਾ ਤੇ ਮੱਛਿਆ ਹੋਇਆ ਨਾ ਇਹ ਮੱਛਿਆ ਹੋਇਆ ਫਿੱਟਿਆ ਹੋਇਆ ਜਣਾ ਫਿੱਟੇ ਦਾ ਫਿੱਟੇ ਦਾ ਵਿਗੜਿਆ ਸੁਣਾ ਜਣਾ ਉਹ ਜਣਾ ਦੋਸਤੋ ਮਾਸ਼ਾਅੱਲਾ ਡੈਡੀ ਜੀ ਜਿਹੜਾ ਸੋਹਣਾ ਕਰੀਮ ਸ਼ੋਅ ਸ਼ੁਰੂ ਕੀਤੀ